ਸ਼ਲੋਕ ਮਹੱਲਾ ਤੀਜਾ ਅਬਿਆਗਤ ਇਹ ਨਾ ਆਖੀਆਂ ਨਾ ਇਹ ਇਸੇ ਤਰ੍ਹਾਂ ਹੀ ਅਬਿਆਗਤ ਉਚਾਰਨ ਕਰਨਾ ਪਾਠ ਇਕੱਠਾ ਹੀ ਹੈ ਅਬਿਆਗਤ ਨਹੀਂ ਕਹਿਣਾ ਅਬਿਆਗਤ ਇਹ ਨਾ ਆਖੀਆਂ ਜਿਨ ਕੇ ਚੇਤ ਮਹਿ ਪਰਮ ਤਿਸ ਦੇ ਦਿੱਤਾ ਨਾਨਕਾ ਤੇਹੋ ਜਿਹਾ ਧਰਮ ਅਪੈ ਨਿਰੰਜਨ ਪਰਮ ਪਦ ਨਿਰੰਜਨ ਜਜ ਜਿਹੜਾ ਉਚਾਰਨ ਕਰਨਾ ਹੈ ਅਪੈ ਨਿਰੰਜਨ ਪਰਮ ਪਦ ਤਾਂ ਕਾ ਭੁਖਾ ਹੋਏ ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਈ ਮਹੱਲਾ ਤੀਜਾ ਅਭਿਆਗਤ ਇਹ ਨ ਆਖੀਆਂ ਜੇ ਪਰਕਾਰ ਭੋਜਨ ਕਰੇਨ ਉਦਰਾ ਕਾਰਨ ਆਪਣੇ ਬਹਿਲੇ ਭੇਖ ਕਰੀਨ ਅਭਿਆਗਤ ਸਈ ਨਾਨਕਾ ਅਭਿਆਗਤ ਅਭਿਆਗਤ ਸਈ ਨਾਨਕਾ ਅਭਿਆਗਤ ਸਈ ਨਾਨਕਾ ਜੇ ਆਤਮ ਗਉਣ ਕਰੀਨ ਪਾਲ ਲਹਿਨ ਸੋ ਆਪਣਾ ਨਿਜ ਘਰ ਰਹਿਨ ਕਰੀਨ ਪੌੜੀ ਅੰਬਰ ਧਰਤ ਵਿਛੋੜਿ ਅਨ ਵਿਚ ਸੱਚਾ ਅਸਰਾਵ ਵਿਛੂੜੇ ਅੰਤਿ ਵਿਸਰਾਮੇ ਅੰਬਰ ਧਰਤਿ ਵਿਛੂੜਿਆਨ ਵਿਚ ਸੱਚਾ ਅਸਰਾਵ ਘਰ ਦਰ ਸਭ ਸੱਚ ਹੈ ਜਿਸ ਵਿੱਚ ਸੱਚਾ ਨਾਮ ਸਭ ਸੱਚਾ ਹੁਕਮ ਵਰਤਦਾ ਗੁਰਮੁਖ ਸੱਚ ਸਮਾਵ ਸੱਚਾ ਆਪ ਤਖਤ ਸੱਚਾ ਜੀ ਸੱਚਾ ਆਪ ਤਖਤ ਸੱਚਾ ਬਹਿ ਸੱਚਾ ਕਰੇ ਨਿਆਉ ਸਭ ਸੱਚੋ ਸੱਚ ਵਰਤਦਾ ਗੁਰਮੁਖ ਅਲਖ ਲਖਾਈ ਵਾਹ ਵਾਹ ਸੱਚੇ ਪਾਤਸ਼ਾਹ ਤੂੰ ਸੱਚੀ ਨਾਈ ਸ਼ਲੋਕ ਮਹੱਲਾ ਤੀਜਾ ਰਹਿਣਾਇਰ ਮਾਹੀ ਅਨੰਤ ਹੈ ਕੂੜੀ ਆਵੈ ਜਾਏ ਇਸ ਨੂੰ ਰਹਿਣਾਇਰ ਨਹੀਂ ਕਹਿਣਾ ਇਕੱਠਾ ਹੀ ਪਾਠ ਹੈ ਰਹਿਣਾਇਰ ਮਾਹੀ अनंत ਹੈ ਇਥੇ ਵਿਸਰਾਮ ਹੈ ਕੂੜੀ ਆਵੇ ਜਾਏ ਧਾਣਾ ਚੱਲੇ ਆਪਣਾ ਬਹਤੀ ਲਹੈ ਸਜਾਈ ਰਹਿਣਾ ਰਹਿਣਾ ਏਰ ਮਹਿ ਸਭ ਕਿਛ ਹੈ ਕਰਮੀ ਪੱਲੇ ਪਾਏ ਨਾਨਕ ਨੋ ਨਿਧ ਪਾਈਐ ਜੀ ਚੱਲੇ ਤਿਸੈ ਰਜਾਈ ਮਹੱਲਾ ਤੀਜਾ ਸਹਿਜੇ ਸਤਗੁਰ ਨਾ ਸੇਵਿਓ ਸਤਗੁਰ ਪੂਲਾ ਨਹੀਂ ਬੂਲਨਾ ਸਹਿਜੇ ਸਤਗੁਰ ਨਾ ਸੇਵਿਓ ਵਿੱਚ ਹੋਮੈ ਜਨਮ ਬਿਨਾਸ ਰਸਨਾ ਹਰ ਰਾਸਨਾ ਚਖਿਓ ਕਮਲ ਨਾ ਹੋਇਓ ਪ੍ਰਗਾਸ ਵਿਖ ਖਾਦੀ ਮਨਮੁਖ ਮੁਆ ਮਾਇਆ ਮੋਹਿ ਵਿਨਾਸ ਇਕਸ ਹਰ ਕੇ ਨਾਮ ਵਿਣ ਹਾਂ ਇਕਸ ਇਥੇ ਯਮਕ ਲਾ ਦੇਣੀ ਹੈ ਕਸ ਹਰਤੇ ਨਾਮ ਵੇਣ ਤ੍ਰੇਗ ਜੀਵਨ ਤ੍ਰੇਗ ਵਾਸ ਜਾ ਆਪੇ ਨਦਰ ਕਰੇ ਪ੍ਰਾਪ ਸੱਚਾ ਤਾ ਹੋਵੈ ਦਾਸਨ ਦਾਸ ਤਾ ਅਨ ਦਿਨ ਸੇਵਾ ਕਰੇ ਸਤ ਗੁਰੂ ਕੀ ਕਬਹ ਨ ਛੋਡੈ ਪਾਸ ਜੋ ਜਲ ਮਹਿ ਕਮਲ ਅਲਪਤੋ ਵਰਤੈ ਅਲਪਤੋ ਨਹੀਂ ਜਿਉ ਜਲ ਮਹਿ ਕਮਲ ਅਲਪਤੋ ਵਰਤੈ ਤੇਉ ਵਿੱਚੇ ਗ੍ਰਹ ਉਦਾਸ ਜਨ ਨਾਨਕ ਕਰੇ ਕਰਾਇਆ ਸਭ ਕੋ ਇੱਥੇ ਵਿਸਰਾਮ ਲਾਉਣਾ ਹੈ ਜਨ ਨਾਨਕ ਇਥੇ ਠਮਕ ਕਰੇ ਕਰਾਇਆ ਸਭ ਕੋ ਜੋ ਭਾਵੈ ਜੋ ਭਾਵੈ ਤਿਵ ਹਰਿ ਗੁਣਤਾਸ ਔੜੀ 36 ਜੋਗ ਗੁਬਾਰ ਸਾ ਆਪੇ ਗਣ ਤਕੀਨੀ ਇਹ ਵਿਸਰਾਮ ਇਸੇ ਤਰ੍ਹਾਂ ਧਿਆਨ ਲਾਉਣਾ ਹੈ 36 ਜੁਗ ਇਥੇ ਠੰਕ ਲਾਦਨੀਆ ਗੁਵਾਰ ਸਾਹ ਇਥੇ ਵਿਸਰਾਮ ਹੈ ਆਪੇ ਗਣਤ ਕੀਨੀ ਆਪੇ ਸ੍ਰਿਸ਼ਟ ਸਭ ਸਾਜੀਆਂਨ ਆਪ ਆਪ ਮਤ ਦੀਨੀ ਸਿਮਰਤ ਸਾਸਤ ਸਾਜੀਆਂਨ ਪਾਪ ਪੁੰਨ ਗਣਤ ਗਣੀਨੀ ਪਾਪ ਪੁੰਨ ਗਣਤ ਗਣੀਨੀ ਜੇ ਸੋ 부ਝਾਏ ਸੋ 부ਝਸੀ ਸਚੈ ਸਬਦ ਪਤੀਨੀ ਸਬ ਆਪੇ ਆਪ ਵਰਤਦਾ ਆਪੇ ਬਖਸ਼ ਮਿਲਾਈ ਵਾਹ ਵਾਹ ਸੱਚੇ ਪਾਤਸ਼ਾਹ ਤੂ ਸੱਚੀ ਨਾਈ ਇਹ ਪਤਾ ਵੀ ਲੱਗ ਜਾਂਦਾ ਵੀ ਦੇਖੋ ਇਸ ਪੌੜੀ ਦੀਆਂ ਜਿਹੜੀਆਂ ਚਾਰ ਤੁਕਾਂਤ ਹਨ ਕੀਨੀ ਦੀਨੀ ਗਣੀ ਗਣੀ ਪਤਨੀ ਤਾਂ ਪੰਜਵੀਂ ਪੰਕਤੀ ਮਿਲਾਈ ਜਿਹੜਾ ਪਦ ਅਖੀਰ ਦੇ ਵਿੱਚ ਆਇਆ ਹੈ ਤਾਂ ਇਸ ਤੋਂ ਵੀ ਆਪਣੇ ਆਪ ਵੀ ਇਹ ਸਿਹਤ ਮਿਲਦੀ ਹੈ ਵੀ ਇਹਦੇ ਅੱਗੇ ਇੱਕ ਪੰਕਤੀ ਹੈ ਤਾਂ ਉਹ ਉਚਾਰਨ ਕਰਨੀ ਹੈ ਵਾਹੂ ਵਾਹੂ ਸੱਚੇ ਪਾਤਸ਼ਾ ਤੂੰ ਸੱਚੀ ਨਾਹੀ